ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਹੈ ਕਮਲਜੀਤ ਕੌਰ ਤੇ ਮੈਂ ਇੱਕ ਛੋਟੀ ਵੀਡੀਓ ਪਾਈ ਸੀ ਗਾਣੇ ਦੀ ਇੱਕ ਲਾਈਨ ਬੋਲ ਕੇ ਨਹੀਂ ਸੋਣੀਆਂ ਨਹੀਂ ਮੋਣੀਆਂ ਉਹ ਸਾਰਿਆਂ ਨੂੰ ਬਹੁਤ ਪਸੰਦ ਕੀਤੀ ਤੇ ਅੱਜ ਮੈਂ ਸੋਚਿਆ ਕਿ ਇੱਕ ਵੀਡੀਓ ਬਣਾ ਕੇ ਨਾ ਹੋਰ ਮੈਂ ਪੂਰੇ ਗਾਣੇ ਦੀ ਪਾ ਦਿੰਨੀ ਆ ਲਾਈਕ ਜ਼ਰੂਰ ਕਰਿਓ ਮੈਨੂੰ ਗਾਉਣਾ ਇੰਨਾ ਨਹੀਂ ਆਉਂਦਾ ਮੈਂ ਪਹਿਲੀ ਵਾਰੀ ਗਾਉਣ ਲੱਗੀ ਆ ਥੋੜਾ ਬਦ ਤੇ ਗਾ ਲਈਦਾ ਅਦਾ ਤੇ ਜ਼ਿਆਦਾ ਨਹੀਂ ਆਉਂਦਾ ਪੂਰਾ ਗਾਣਾ ਮੈਂ ਬਹੁਤ ਘਟ ਗਿਆ ਇੱਕ ਦੋ ਲਾਈਨਾਂ ਗਾ ਕੇ ਤੇ ਫੋੜ ਕੇ ਸਭ ਹੀ ਚੜ ਜਾਂਦਾ ਨਾਲ ਤੇ ਮੈਂ ਨਾ ਜਗਾਉਣ ਲੱਗੀਆਂ ਤੇ ਤੁਸੀਂ ਸੁਣਿਓ ਤੇ ਹੱਸਿਓ ਨਾ ਵੇ ਕੀ ਬੋਲਦੀ ਹੋਈ ਐ ਤੇ ਸਬਸਕ੍ਰਾਈਬ ਕਰਿਓ ਲਾਈਕ ਕਰਿਓ ਸ਼ੇਅਰ ਕਰਿਓ ਵੀਡੀਓ ਨੂੰ ਚਲੋ ਜੀ ਅੱਛਾ ਨੀ ਸੋਣੀਏ ਨੀ ਮੋਣੀਏ ਅਜ ਬੰਕੀਏ ਨਾਰਿਕ ਟਾਂਗੇ ਵਾਲਾ ਬਾਜ ਮਰਦਾ ਸ਼ਾਵਾਜ ਟਾਂਗੇ ਵਾਲਾ ਬਾਜ ਮਰਦਾ ਵੇ ਸੋਣਿਆ ਵੇ ਮੋਣਿਆ ਤੇਰੇ ਟੰਗੇ ਤੈਨਿ ਬੈਣਾ ਕਿ ਪੈਦਲ ਤੁਰਾਂਗੇ ਸ਼ਾਵਾ ਜੀ ਪੈਦਲ ਤੁਰਾਂਗੇ ਨੀ ਸੋਣੀਏ ਨੀ ਮਣੀਏ ਅਜਾ ਬਾਂਕੀ ਨਾ ਰੇ ਕਿ ਟੰਗੇ ਵਾਲਾ ਵੱਜ ਮਾਰਦਾ ਸ਼ਾਵਾ ਕਿ ਟੰਗੇ ਵਾਲਾ ਵੱਜ ਮਾਰਦਾ ਵੇ ਸੋਨਿਆ ਵੀ ਮਣੀਆ ਤੇਰੇ ਟੰਗੇ ਤੈਨਿ ਬੈਣਾ ਕਿ ਪੈਦਲ ਤੁਰਾਂਗੇ ਸ਼ਾਵਾ ਕੇ ਪੈਦਲ ਤੁਰਾਂਗੇ ਨੀ ਸੋਣੀਏ ਨੀ ਮਣੀਏ ਕੱਚੀ ਸੜਕ ਤੇ ਧੂੜ ਸਿਰ ਮੂੰਹ ਚੜ ਜਾਏਗੀ ਸ਼ਾਬਕ ਸਿਰ ਮੂੰਹ ਚੜ ਜਾਏਗੀ ਨਹੀਂ ਸੋਣੀਏ ਨਹੀਂ ਮੋੜੀਏ ਕੱਚੀ ਸੜਕ ਤੇ ਧੂੜ ਸਿਰ ਮੂੰਹ ਚੜ ਜਾਏਗੀ ਸ਼ਾਬਕ ਸਿਰ ਮੂੰਹ ਚੜ ਜਾਏਗੀ ਵੇ ਸੋਨਿਆ ਵੇ ਮੋੜਿਆ ਕੇ ਦਸਾ ਬਣ ਸਿਰ ਮੂਤ ਲਾਂਗੇ ਸ਼ਵਕੇ ਹੱਥ ਮੂਤ ਲਾਂਗੇ ਵੇ ਸੋਨਿਆ ਵੇ ਮੋਣਿਆ ਲੈ ਕੇ ਟਕੇ ਦਸਾ ਬਣ ਹੱਥ ਮੂਤ ਲਾਂਗੇ ਸ਼ਵਕੇ ਹੱਥ ਮੂਤ ਲਾਂਗੇ 니 ਸੋਣੀਏ 니 ਮੋਣੀਏ ਅਜਾ ਬੰਕੀ ਨਾਰਕ ਟੰਗੇ ਵਾਲਾ ਬਾਜ ਮਾਰਦਾ ਸ਼ਵਕ ਟੰਗੇ ਵਾਲਾ ਬਾਜ ਮਾਰਦਾ ਵੇ ਸੋਨਿਆ ਵੇ ਮੋਣਿਆ ਤੇ ਟੰਗੇ ਤੇ ਨੀ ਬੈਣਕ ਪੈਦਲ ਤੁਰਨਾਗੇ ਸ਼ਵਕ ਪੈਦਲ ਤੁਰਨਾਗੇ ਨੀ ਸੁਣੀਏ ਨੀ ਮਣੀਏ ਕੱਚੀ ਸੜਕ ਤੇ ਰੋੜ ਪੈਰੀ ਚੁਬ ਜਾਣਗੇ ਸ਼ਵਕ ਪੈਰੀ ਚੁਬ ਜਾਣਗੇ ਬੇ ਸੋਨਿਆ ਬੇ ਮੋਣਿਆ ਲੈ ਕੇ ਟਕੇ ਦੀ ਜੁੱਤੀ ਹ ਪੈਰੀ ਪਾਲਾਂਗੇ ਸ਼ਵਕ ਪੈਰੀ ਪਾਲਾਂਗੇ ਨੀ ਸੁਣੀਏ ਨੀ ਮਣੀਏ ਦੀ ਸੜਕ ਤੇ ਰੋਡ ਪੈਰੀ ਚੁਬ ਜਾਣਗੇ ਸ਼ਵਕ ਪੈਰੀ ਚੁਬ ਜਾਣਗੇ ਵੇ ਸੋਣਿਆ ਵੇ ਮੋਣਿਆ ਲੱਕੇ ਟਕੇ ਦੀ ਜੁੱਤੀ ਪੈਰੀ ਪਾਲਾਂਗੇ ਸ਼ਵਕ ਪੈਰੀ ਪਾਲਾਂਗੇ ਨੀ ਸੋਣੀਏ ਨੀ ਮੋਣੀਏ ਆ ਜਾ ਬਾਂਕੀਏ ਨਾਲ ਇੱਕ ਟੰਗੇ ਵਾਲਾ ਬਾਜ ਮਾਰਦਾ ਚਾਵਾਜ ਟੰਗੇ ਵਾਲਾ ਬਾਜ ਮਾਰਦਾ ਵੇ ਸੋਣਿਆ ਵੇ ਮੋਣਿਆ ਤੇਰੇ ਟੰਗੇ ਤੈਨ ਬੈਣਕ ਪੈਦਲ ਤੁਰਾਂਗੇ ਸ਼ਵਕ ਪੈਦਲ ਤੁਰਾਂਗੇ ਇਹ ਸੀ ਘਮਰਾ ਗਾਣਾ ਮੈਨੂੰ ਇੰਨੀਆਂ ਕਿ ਲਾਈਨਾਂ ਆਉਂਦੀਆਂ ਸੀਗੀਆਂ ਤੇ ਮੈਂ ਵਿੱਚ ਭੁੱਲ ਵੀ ਜਾਂਦੀ ਕਿਉਂਕਿ ਮੈਂ ਜਿਹੜਾ ਲਿਖਿਆ ਉਹ ਬੋਲ ਕੇ ਕੇ ਪਰ ਜਾ ਭੁੱਲ ਜਾਂਦੀ ਕਿ ਬੋਲਣਾ ਤੇ ਮੇਰੇ ਗਾਣੇ ਨੂੰ ਪਸੰਦ ਕਰਿਓ ਸ਼ੇਅਰ ਕਰਿਓ ਤੇ ਲਾਈਕ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੈਨੂੰ ਹੱਸਦਾ ਆਉਂਦਾ ਪਿਆ ਕਿ ਮੈਂ ਵਿੱਚ ਕਿੰਨੀ ਵਾਰ ਭੁੱਲ ਗਈ ਤੁਸੀਂ ਗਾਣਾ ਸੁਣ ਕੇ ਹੱਸਿਓ ਨਾ ਇਹ ਕਿੱਦਾਂ ਦਾ ਗਾਣਾ ਗਾਇਆ ਜੇ ਲਾਈਕ ਹੋਇਆ ਤਾਂ ਜ਼ਰੂਰ ਲਾਈਕ ਕਰਿਓ ਠੀਕ ਆ ਪਸੰਦ ਆਇਆ ਤੇ ਜੇ ਠੀਕ ਹੈ ਦੂਸਰੀ ਗਾਣੇ